बिस्मिल्लाह से इब्तिदा है मेरी, सदा खुश रहो, यही अल्लाह पाक से दुआ है मेरी। तो इस दुआ तो बाद साड़ी तमाम यूट्यूब फैल वेखन वाली साड़ी इस गरीब नमाज की तरफों जुमल मुबारक का दिन मुबारक होवे साडे सारे भैन भरावां नूं, साडे जिन्ने भी दोस्त आ, साडे जिन्ने भी जिन्ने साडे अपने तो अपने ही दर्द उठाते हैं इंशाल्लाह अल्लाह के हुक्म नाल भैन भरावां दीआं दुआवां नाल। अलहमदुल्ला आए हैं जी अपने खेतों में, महिला घा देख रहे हो कि हो गया खेतों में वेले पे, तो गंद मंद इकट्ठा कर रहे हैं। ये जी मेरे हाथ में तिरंगली है माशाला, ये देख सकते मेरे पिता, यू कहें तिरेंगल, तिरेंगल के नाल गंद इकट्ठा कर करके ढेरियाँ, तीली एक तीली ला रही है, तीली एक ही बहुत होंगी है, तीली एक ही सिटी हो ही बहुत होंगी है, वह नहीं बुझण दी अग, फिर वधाई हो जिनी मर्जी वधाई है। तो मैं एक तीली लाई है जी ढेरी की अग लाना, वो चक के तिरेंगल अगली ढेर छड़ देना, अग लगी जा रही, चली जा रही, चली जा रही, चली जा रही, माशाला जी माशाला। तो इसे ही अल्लाह खैर करे साडे भैन भरा साडे वेखण वाले, अल्लाह पाक उन्हें सिद्ध दे तंदुरुस्ती दे, हमेशा अल्लाह पाक उन्हें रहमत सायत रखे, साडियां ते गरीबां दीआं है दुआ। तो बाकी करना काम मेरे मालक ने, मेरे भैन भरा देख रहे हैं, मगर अजे तक गल्लां कोई शेयर नहीं हुई, कुछ करते पे ने, कुछ अजे शेयर नहीं हुई, कुछ तो फोन तो हो गई होनगियां, मगर घुमियारी हमेशा अपना ही भांडा सवारदी आ, वो अपने अपने भांडे नूं गलत नहीं कह सकते, खवाए वो भांडे के कंडे भुरे ही होण, उहदे कंडियां नूं भावें जंग लगा होवे, जंगाल लगा होवे, पानी पीण नूं उहदे दिल ना करे, फिर भी वह कहिंदी ना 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 ना, मेरे भांडे वर्गा तो भांडा ही कौन नहीं, बाकी भांडे सारे ही खोटे, बाकी भांडे सारे ही खोटे। तो इंशाल्लाह ताला अल्लाह पाक खैर करे, अल्लाह पाक सेहत देवे, तंदुरुस्ती देवे सारिआं नूं, जिहड़े कर रहे ने जिहड़े नहीं कर रहे, अल्लाह पाक उहनां नूं तंदुरुस्ती देवे, साडियां तां है दुआवां। तो गर्मी बहुत ज़्यादा, महिला चारा भी लैणा, चारा ही वढ़दे ते अपनी मेहनत भी कर रहे, क्योंकि हुण इच बीजना बाजरा, बाजरा बीज के पट्ठे भी अपने माल दे चारने आ, ते अखाले बन्ने ही वढ़ने आ, तो अपना गंद बंद भी इकट्ठा करते हैं, जोड़ा पा गए अल्लाह करके दरखत पट के वो लैके टोए मैनू पूरने पै गए, तो वो मैं पूरने ही पूरने से, वो मेरी मजबूरी से पूर देते, अल्लाह खैर करे इंशाला अल्लाह के हुक्म ने भैन भरावों की दुआ नाल सारे काम हो जाने। तो बाकी भैन भरावों की दुआ चाहिए है, भैन भरावों की दुआ के नाल ही सारे कहें मंजिल आसान होंगी है इंशाला तला। तो असं बड़े खुश हाँ, बड़े खुशकिस्मत हाँ, खुश नसीब हाँ, मुकद्दर वाले हाँ, इंशाला असं मुकद्दर लैके अल्लाह पाक ने साडियां गुरबतां कढ़ दित्तियां, मगर सानू कहते कहते आ कि रज पचावे तो मझ पचावे, साड़ी कौम रज नहीं पचा सकती, साड़ी कौम रज नहीं पचा सकती। देख लो कि बड़िया बड़िया गल्लां, इंशाला मैं वीडियो बनाऊँगा, बमाए सबूत बनाऊँगा, बमाए प्रनोट बनाऊँगा, बमाए की कहते होंगे जो लिख के दते होंगे उन्होंने की कहें जी, मैंने ना भुल गया, प्रनोट सबूत और प्रूफ के नाल, मेरे कहने का मकसद भांडी की मारी अपने भांडा सवार दी, हर नसान नूं, हर नसान दे विच दिल आ, हर नसान दे विच गुरदा वा, हर नसान दे विच जिगर आ, हर नसान दे विच सोच आ, हर नसान दे विच दिमाग आ, हर समान नसान दे विच ज़ेहन आ, हर नसान दे विच, मगर इस्तेमाल आपो अपना हर किसी ने वखरा वखरा करना, मगर इनू गलत इस्तेमाल ना ही करना चाहिए, इनू सीधे सीधे इस्तेमाल करना चाहिए। देखो ना, एक तो हुण मेरे हाथ में तिरंगली फड़ी है, तुसीं वेख रहे हो मेरे भैन भरा, तुसीं वाकई कह सकते कि इहदे हाथ में तिरंगली नहीं हैगी, अगर मेरे हाथ में तिरंगली हैगी तुसीं कह सकते, जे मेरे हाथ में तिरंगली नहीं हैगी तो तुसीं कहो तेरे हाथ में तिरंगली सी या तेरे हाथ में डांग सी, ये गलत गल। हाँ मेरे हाथ में हैगी है तो बिस्मिल्लाह, फिर मैनू मनना भी चाहिए कि वाकया मेरे हाथ में भी तिरंगली हैगी सी, तो मैनू भी ये कबूल करनी चाहिए गल, मैनू भी नहीं गल मेरे हाथ में तिरंगली फड़ी तो मुड़ के मैं हाल हाल करता फिर नहीं तिरंगली हैगी ये है तो बहुत फलान तो ठीक है, ये गल्ला चंगीआं ने इंशाला। अगला जो असी नंबर पैणा देखिए इस तरह माशाल्लाह जी गंद इकट्ठा कर रहे हैं, इकट्ठा करके इन लगावे जी अग, कि गंद जाऊगा साड़ा, फिर लाते हैं पानी, पानी ला के फिर मारा रोटावीटर, रोटावीटर मार के फिर पानी ला के रोटावीटर मारा, फिर जगाऊ करा, जगाऊ करके पट्ठे बीजा माल का चारा बीजा,
ਜੀ ਬਿਲਕੁਲ ਇਸ ਤਰ੍ਹਾਂ ਹੀ ਆ, ਮਿਹਨਤ ਮੁਸ਼ੱਕਤ ਜਿਹੜੀ ਆ ਕੋਈ ਵੀ ਕੰਮ ਆ ਬੜਾ ਔਖਾ ਵਾ। ਜਿਸ ਦਿਨ ਦੀ ਅਸੀਂ ਵਾਢੀ ਕੀਤੀ ਆ ਅਸੀਂ ਅਜੇ ਤੱਕ ਆਪਣੇ ਦਾਣੇ ਜਿਹੜੇ ਆ ਭਰੋਲੇ 'ਚ ਨਹੀਂ ਪਾ ਸਕੇ, ਅਸੀਂ ਆਪਣੇ ਭੈਣ ਭਾਈਆਂ ਨੂੰ ਵੀ ਸ਼ੇਅਰ ਨਹੀਂ ਕਰ ਸਕੇ ਹਜੇ ਤੱਕ। ਅਤੇ ਅਸੀਂ ਉੱਦਣ ਦੇ ਬਾਹਰ ਹੀ ਫਿਰਦੇ ਹਾਂ, ਕੋਈ ਜਾਨਵਰਾਂ ਦਾ ਮਿੱਸਾ ਜਿਹਨ ਚਣੇ ਕਹਿੰਦੇ ਉਹਨਾਂ ਦਾ ਮਿੱਸਾ ਕੋਈ ਲਿਆ ਸੀ ਉਹ ਚੱਕਦੇ ਰਹੇ ਹਾਂ, ਕੋਈ ਤੂੜੀ ਦੀ ਧੜ ਸੀ ਉਹ ਬਣਾਉਂਦੇ ਰਹੇ ਹਾਂ ਅਲਹਮਦੁਲਿਲਾ, ਕੋਈ ਟੋਏ ਮਾਲਕਾਂ ਨੇ ਦਰਖਤ ਪਟਾ ਲਏ ਸੀ ਉਹ ਟੋਏ ਪੂਰਦੇ ਰਹਿ ਗਏ, ਅੱਜ ਹੁਣ ਸਫਾਈ ਨੂੰ ਲੱਗ ਗਏ ਆ, ਇਹ ਗੰਦ ਜਿਹੜਾ ਕੱਖ ਆ ਹੇਠਾਂ ਰਹਿ ਗਏ ਸੀ ਇਹ ਸਫਾਈ ਕਰ ਰਹੇ ਆ, ਇਹਨੂੰ ਸਾੜਨਗੇ, ਉਸ ਤੋਂ ਬਾਅਦ ਪਹਿਲਾ ਲੰਬਰ ਬਾਗ ਦੇ ਪਾਣੀ ਦਾ ਲੱਗੂਗਾ, ਅਤੇ ਉਸ ਤੋਂ ਬਾਅਦ ਫਿਰ ਜਿਵੇਂ ਮੇਰੇ ਅੱਲਾ ਨੂੰ ਮਨਜ਼ੂਰ ਹੋਈ ਉਸ ਤਰ੍ਹਾਂ ਨਾਲ ਨਾਲ ਫਿਰ ਇਨਸ਼ਾਅੱਲਾ। ਹਾਂਜੀ ਹਾਂਜੀ। ਅਤੇ ਆਹ ਜਿਹੜੇ ਮੋਢਾ ਮੋਠੇ ਮੋਠੇ ਇਹ ਵੀ ਜੀ ਅੱਗ ਲਾ ਦਿਓ, ਇਹਨਾਂ ਨੂੰ ਵੀ ਝਾੜ ਝਾੜ ਕੇ ਚਲੋ ਸੜ ਜਾਣਗੇ, ਨਹੀਂ ਤਾਂ ਟਰੈਕਟਰ ਦੇ ਵਿੱਚ ਫਿਰ ਜੀ। ਅਲਹਮਦੁਲਿਲਾ ਇਸ ਤਰ੍ਹਾਂ ਇਸ ਤਰ੍ਹਾਂ ਹੀ ਅੱਲਾ ਖੈਰ ਕਰ। ਮੈਂਗੋ ਵੀ ਲੱਗੇ ਆ ਜੀ ਮਾਸ਼ਾਅੱਲਾ, ਅਲਹਮਦੁਲਿਲਾ ਅਲਹਮਦੁਲਿਲਾ ਮਾਸ਼ਾਅੱਲਾ, ਖੂਬਸੂਰਤ ਵੱਡੇ ਵੱਡੇ ਲੱਗੇ ਪਏ ਨੇ ਤਾਂ ਮਾਸ਼ਾਅੱਲਾ, ਅੱਲਾ ਖੈਰ ਕਰੇ। ਅਤੇ ਆ ਵਿੱਚ ਖਰਾਬ ਵੀ ਹੋ ਗਏ ਮੈਂਗੋ, ਬਿਮਾਰੀ ਵੀ ਪੈ ਗਈ ਆ ਅਤੇ ਗਰਮੀ ਦੀ ਵਜ੍ਹਾ ਨਾਲ ਵੀ ਸੜ ਗਏ ਆ ਨਾ, ਦੇਖੋ ਪੀਲੇ ਪੈ ਗਏ, ਇਹ ਖਰਾਬ ਹੋ ਗਏ ਦੋ ਦਾਣੇ। ਅਤੇ ਇੱਧਰ ਮਾਸ਼ਾਅੱਲਾ ਖੂਬਸੂਰਤ ਲਮਕਣ ਰਹੇ, ਮਾਸ਼ਾਅੱਲਾ ਸੋਹਣੇ ਲੱਗੇ ਪਏ। ਅੱਲਾ ਪਾਕ ਤੰਦਰੁਸਤੀ ਦੇਵੇ, ਅੱਲਾ ਸਿਹਤ ਵਾਲੀ ਜ਼ਿੰਦਗੀ ਦੇਵੇ ਸਾਰੇ ਸਾਡੇ ਭੈਣ ਭਰਾਵਾਂ ਨੂੰ, ਅੱਲਾ ਹਮੇਸ਼ਾ ਆਪਣੇ ਰਹਿਮਤ ਦੇ ਸਾਏ ਰੱਖੇ ਭੈਣਾਂ ਭਰਾਵਾਂ 'ਤੇ। ਹੁਣ ਇੱਥੇ ਕਿਤੇ ਸਿੜਦਾ ਕੋਈ ਜਿਹੜੇ ਹੈਗੀਆਂ ਲਾਈ ਇਸ ਤਰ੍ਹਾਂ ਸਿੜ ਦਿੱਤੀ ਆ, ਇਹਨੂੰ ਜਿਵੇਂ ਅੱਗ ਲੱਗ ਜੂਗੀ ਇਨਸ਼ਾਅੱਲਾ ਇਹ ਸੜ ਜੂ, ਸਵਾਹ ਬਣ ਜੂ, ਸਾੜ ਕੇ ਸਵਾਹ ਕਰ ਗਈ ਤੇਰੀ ਇਸ਼ਕ ਦੀ ਅੱਗ ਸੋਚਣਾ, ਇਹ ਸਾੜ ਦਿੱਤਾ ਜੀ ਤੇਰੇ ਸਵਾਹ ਬਣ ਜਾਣਾ ਮਾਲਣ ਨੇ, ਜਦੋਂ ਅੱਗ ਲੱਗ ਗਈ ਤਾਂ ਬਸ ਗੱਲ ਖਤਮ ਹੋ ਗਈ। ਜੀ ਬਿਲਕੁਲ ਹਾਂਜੀ ਹਾਂਜੀ, ਨਾਲੇ ਇੰਨਾ ਫਿਰ ਹੁਣ ਦੇਖੋ ਨਾ ਕਿੱਡੇ ਕਿੱਡੇ ਢਿੱਗ ਲੱਗ ਗਏ ਪੱਤਿਆਂ ਦੇ ਅਤੇ ਲੱਕੜਾਂ ਦੇ ਡੱਕਿਆਂ ਡੁੱਕਿਆਂ ਦੇ, ਅਤੇ ਇਹ ਸੜਨਗੇ ਨਹੀਂ ਤਾਂ ਫਿਰ ਹਲਾਂ ਦੇ ਵਿੱਚ ਅੜ ਜਾਣਗੇ, ਫਿਰ ਸਾਡੇ ਵਾਸਤੇ ਫਿਰ ਪਰੇਸ਼ਾਨੀ ਆ। ਆਖਰ ਤੁਸੀਂ ਵੱਟਾਂ ਵੀ ਕੱਢਣੀਆਂ ਵਾ, ਜਿਹੜੀ ਚੀਜ਼ ਵੀ ਜਿਹੜੀ ਫਸਲ ਵੀ ਬੀਜੋ ਉਹਦੀਆਂ ਵੱਟਾਂ ਵੀ ਬਣਾਉਣੀਆਂ, ਬੰਨੇ ਜਿਹਨੂੰ ਕਹਿੰਦੇ ਆ, ਅਤੇ ਫਿਰ ਇਹ ਬੰਨਿਆਂ 'ਚ ਵੀ ਅੜਨਗੇ, ਅਤੇ ਬਿਹਤਰ ਉਹਦੇ ਨਾਲ ਪਹਿਲਾਂ ਹੀ ਸਫਾਈ ਕਰ ਲਈ ਜੀ ਜੀ। ਦਾਤੀ ਚੜ ਗਏ ਅਤੇ ਦਾਤੀ ਦੇ ਨਾਲ ਹੱਥ ਵੀ ਵੱਢ ਹੋ ਸਕਦਾ ਜੀ ਜੀ। ਅਲਹਮਦੁਲਿਲਾ ਅਲਹਮਦੁਲਿਲਾ ਇਸ ਤਰ੍ਹਾਂ ਹੀ, ਅੱਲਾ ਖੈਰ ਕਰੇ। ਨਹੀਂ ਨਹੀਂ ਇਹਦੀ ਸਫਾਈ ਲਾਜ਼ਮੀ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਸਾਰਾ ਖਿੱਚ ਕੇ ਲਿਆ ਕੇ ਨਾਲ ਲਾਵੋ ਅੱਗ ਮਾਸ਼ਾਅੱਲਾ। ਅਗਰ ਨਿਸਾਨ ਆਪਣੇ ਕੰਮ 'ਚ ਮਸਰੂਫ ਰਹੇ ਨਾ ਜੀ, ਕੋਈ ਵੀ ਨਿਸਾਨ ਦਾ ਕੰਮ ਆਪਣੇ 'ਚ ਰਹੇ ਨਾ ਮਸਰੂਫ ਨਿਸਾਨ, ਉਸ ਨਿਸਾਨ 'ਤੇ ਫਿਰ ਗਲਤ ਕਿਸੇ ਦੇ ਬਾਰੇ ਜਾਂ ਕਿਸੇ ਨਾਲ ਲੜਾਈ ਪਸਾਦ ਕਰਨ ਦੇ ਬਾਰੇ ਜੋ ਉਹਦੇ ਬਾਰੇ ਯਾਨੀ ਕਿ ਗਲਤ ਸੋਚਣ ਦੇ ਬਾਰੇ ਫਿਰ ਉਹ ਬੰਦਾ ਜ਼ਿਹਨ ਨਹੀਂ ਜਾਂਦਾ ਉੱਧਰ। ਹਾਂਜੀ ਆਪਣੇ ਕਾਰੋਬਾਰ 'ਚ ਮੈਨੂੰ ਪਤਾ, ਮੈਨੂੰ ਸੇਕ ਵੀ ਪੈ ਰਿਹਾ, ਮੈਂ ਭੱਜ ਕੇ ਇੱਧਰ ਹੋ ਗਿਆ, ਅਤੇ ਨਾਲ ਹੀ ਮੈਂ ਆਪਣਾ ਕੰਮ ਵੀ ਕਰ ਰਿਹਾ, ਆਪਣਾ ਗੰਦ ਵੀ ਇਕੱਠਾ ਕਰ ਰਿਹਾ, ਇਹ ਸਾੜਦਾ ਤਾਂ ਮੇਰਾ ਹੁਣ ਜ਼ਿਹਨ ਇੱਧਰ ਲੱਗਾ ਪਿਆ। ਮਿਹਨਤ ਮੁਸ਼ੱਕਤ ਕਰਨੀ ਚਾਹੀਦੀ ਜੀ, ਮੇਰੀ ਇਹ ਮਿਹਨਤ ਹੋ ਜੇ ਅਤੇ ਫਲ ਮੇਰੇ ਮਿਹਨਤ ਨੂੰ ਮਿਹਨਤ ਦੇ ਮੇਰੇ ਨੂੰ ਅੱਲਾ ਨੇ ਲਾਉਣਾ ਜੀ। ਅਲਹਮਦੁਲਿਲਾ ਅਲਹਮਦੁਲਿਲਾ ਇਸ ਤਰ੍ਹਾਂ ਹੀ, ਇਹਦੇ 'ਚ ਕੋਈ ਸ਼ੱਕ ਨਹੀਂ, ਅੱਲਾ ਪਾਕ ਇਨਸ਼ਾਅੱਲਾ ਮਿਹਨਤ ਨੂੰ ਫਲ ਲਾਉਂਦਾ ਵਾ, ਸੱਚੇ ਦਿਲ ਨਾਲ ਮੰਗ ਕੇ ਤਾਂ ਦੇਖੋ ਇਨਸ਼ਾਅੱਲਾ ਉਹ ਦਿੰਦਾ ਵਾ, ਅੱਲਾ ਦੀ ਜ਼ਾਤ ਨੇ ਦੇਣਾ ਤਾਂ ਪੂਰੀ ਪੈਣੀ ਆ, ਔਰ ਭੈਣ ਭਰਾਵਾਂ ਦੀਆਂ ਦੁਆਵਾਂ ਸਪੋਰਟਾਂ ਦੇ ਨਾਲ ਇੱਥੇ ਤੱਕ ਪਹੁੰਚ ਆਏ ਹਾਂ, ਅਤੇ ਅਲਹਮਦੁਲਿਲਾ ਅੱਗੇ ਵੀ ਇਨਸ਼ਾਅੱਲਾ ਅੱਲਾ ਦੇ ਹੁਕਮ ਜੀ। ਅਲਹਮਦੁਲਿਲਾ ਉਹਦੇ ਵੀ ਮਕਾਨ ਬਣ ਗਏ ਮਾਸ਼ਾਅੱਲਾ। ਹਾਂਜੀ ਹਾਂਜੀ ਅੱਲਾ ਪਾਕ ਖੈਰ ਕਰੇ ਸਾਡੀਆਂ ਭੈਣਾਂ, ਬਾਰ ਬਾਰ ਸਲੂਟ ਕਰਦਾ ਉਹਨਾਂ ਭੈਣਾਂ ਦੀ ਅਜ਼ਮਤ ਨੇ, ਅੱਲਾ ਪਾਕ ਨੇ ਉਹਨਾਂ ਨੂੰ ਐਡੇ ਐਡੇ ਜਿਗਰੇ ਦਿੱਤੇ, ਐਡੇ ਐਡੇ ਦਿਲ ਦਿੱਤੇ, ਹੌਸਲੇ ਅਤੇ ਗੱਲ ਕਰਦੀ ਸਾਰੀ ਹੌਸਲੇ ਨਾਲ, ਕੁਛ ਐਸੇ ਲੋਕ ਵੀ ਆ ਜਿਹੜੇ ਪਾਣੀ ਦਾ ਗਲਾਸ ਤੱਕ ਨਹੀਂ ਕਿਸੇ ਨੂੰ ਪਿਆ ਸਕਦੇ ਜੀ। ਅਲਹਮਦੁਲਿਲਾ ਇਸ ਤਰ੍ਹਾਂ ਹੀ, ਮੈਂ ਖੁਦ ਕਹਿੰਦਾ ਕਿ ਕਿਸੇ ਨੂੰ ਉਹ ਵੀ ਲੋਕ ਹੈ ਜਿਹੜੇ ਪਾਣੀ ਦਾ ਗਲਾਸ ਤੱਕ ਨਹੀਂ ਪਿਆ ਸਕਦੇ, ਜੋ ਮੈਨੂੰ ਸੇਕ ਆ ਰਿਹਾ ਮੈਂ ਥੋੜ੍ਹਾ ਇੱਥੇ ਹੋ ਜਾਵਾਂ, ਪਾਣੀ ਦਾ ਗਲਾਸ ਤੱਕ ਨਹੀਂ ਪਿਆ ਸਕਦੇ, ਅਤੇ ਉਹਨਾਂ ਦੇ ਹੌਸਲੇ ਕਿ ਜਿਨ੍ਹਾਂ ਨੇ ਘਰ ਬਾਰ ਖਾਣੇ ਦਾਣੇ ਵਾਧੇ ਘਾਟੇ ਊਚ ਨੀਚ
ਸਾਰੇ ਚੱਕਦੇ। ਅੱਲਾ ਪਾਕ ਨੇ ਉਹਨਾਂ ਨੂੰ ਬੜੇ ਜਿਗਰੇ ਦਿੱਤੇ, ਬੜੇ ਹੌਸਲੇ ਦਿੱਤੇ। ਅੱਲਾ ਪਾਕ ਉਹਨਾਂ ਨੂੰ ਲੋੜ ਦੀ ਥੋੜ ਨਾ ਆਪਣੇ ਘਰ 'ਚ ਦੇਵੇ। ਹਾਂਜੀ ਜੀ, ਅਲਹਮਦੁਲਿਲਾ ਅੱਲਾ ਖੈਰ। ਮੈਨੂੰ ਨਹੀਂ ਪਤਾ ਜੀ ਬਾਕੀਆਂ ਦਾ, ਮੈਂ ਨਹੀਂ ਕਹਿੰਦੇ ਕਿ ਆਪਣੇ ਦਮ ਦਾ ਹੋਕਾ ਭਰੋ, ਬਾਕੀਆਂ ਦੀ ਸਪੋਰਟ ਨਾ ਕਰੋ ਜੀ। ਅਲਹਮਦੁਲਿਲਾ ਦਮ ਦਾ ਹੋਕਾ ਭਰੋ ਇਸ ਤਰ੍ਹਾਂ ਇਨਸ਼ਾਅੱਲਾ ਤਾਲਾ ਅੱਲਾ ਦੇ ਹੁਕਮ ਨਾਲ, ਭੈਣ ਭਰਾਵਾਂ ਦੀਆਂ ਦੁਆਵਾਂ ਨਾਲ, ਮਦੀਨੇ ਵਾਲੇ ਦਾ ਸਦਕਾ ਦੇਵੇ ਅੱਲਾ ਪਾਕ ਸਾਰਿਆਂ ਨੂੰ ਇਨਸ਼ਾਅੱਲਾ। ਇਹਨਾਂ ਭੈਣਾਂ ਦਾ ਦਿੱਤਾ ਹੋਇਆ ਜ਼ਾਇਆ ਨਹੀਂ ਜਾਊਗਾ ਇਨਸ਼ਾਅੱਲਾ। ਹਾਂਜੀ, ਭੈਣਾਂ ਦੀ ਅਜ਼ਮਤ ਨੂੰ ਸਲੂਟ। ਲੋੜ ਦੀ ਥੋੜ ਨਾ ਦੇਵੇ ਨਾ ਭੈਣ ਸਾਡੀਆਂ ਨੂੰ, ਇਹਨਾਂ ਭੈਣਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ। ਅਲਹਮਦੁਲਿਲਾ ਇਸ ਤਰ੍ਹਾਂ ਹੀ। ਬਾਕੀ ਮੇਰੇ ਕਹਿਣ ਦਾ ਮਕਸਦ ਇਹ ਕਿ ਗੱਲਾਂ ਹੋ ਜਾਂਦੀਆਂ ਬਰਾਦਰੀਆਂ। ਹਾਂਜੀ, ਕੋਸ਼ਿਸ਼ ਹੋ ਜਾਂਦਾ ਥੋੜਾ ਜਿਹਾ ਉਰੇ ਆਇਓ, ਉਰੇ ਆਇਓ, ਥੋੜਾ ਜਿਹਾ ਉਰੇ ਕਰਿਓ। ਮੈਂਗੋ ਦਾ ਬੂਟੇ ਨੂੰ ਸੇਕ ਪੈ ਜਾਣਾ। ਨਾ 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 ਨਾ, ਸੇਕ ਸੇਕ ਨਹੀਂ ਪੈਣ ਦੇਣਾ, ਸੇਕ ਨਹੀਂ ਪੈਣ ਦੇਣਾ। ਥੋੜਾ ਜਿਹਾ ਉਰੇ ਕਰ, ਉਰੇ ਕਰ ਦਿਓ। ਹਾਂਜੀ, ਇੱਥੇ ਕਰੋ ਇਹਨਾਂ ਨੂੰ, ਇੱਥੇ ਕੱਖਾਂ। ਹਰਾ ਬੂਟਾ ਕਿਉਂ ਸੜੇ? ਹਰੇ ਬੂਟੇ ਨੂੰ ਤਾਂ ਨਹੀਂ ਨਾ ਸੁਣਾ ਇਹਨੂੰ। ਹਾਂਜੀ, ਇਹਨਾਂ ਨੂੰ ਸੇਕ ਨਹੀਂ ਪੈਣ ਦੇਣਾ ਅਤੇ ਨਾ ਮਾਲਕਾਂ ਦਾ ਇਤਰਾਜ਼ ਲੈਣਾ। ਕੰਮ ਉਹ ਹੀ ਕਰਨਾ ਜਿੱਥੇ ਕੋਈ ਗਿੱਲਾ ਸ਼ਿਕਵਾ ਨਾ ਆਵੇ। ਬਸ ਗਿੱਲਾ ਨਾ ਕਰ, ਸ਼ਿਕਵਾ ਨਾ ਕਰ। ਹਾਂਜੀ, ਸਾਰੇ ਦਿਨ ਮੁੱਕ ਜਾਣਗੇ। ਅਲਹਮਦੁਲਿਲਾ ਇਸ ਤਰ੍ਹਾਂ ਹੀ। ਅੱਲਾ ਪਾਕ ਖੈਰ ਕਰੇ, ਅੱਲਾ ਪਾਕ ਖੈਰ ਕਰੇ। ਮਸਾਇਆ ਨੇ ਪਾਣੀ ਲਗਾਇਆ ਸੀ ਅਤੇ ਮਾਸ਼ਾਅੱਲਾ ਖਾਲੇ 'ਚ ਪਾਣੀ ਵੀ ਹੈਗਾ ਖੜਾ, ਅਤੇ ਮੈਂਗੋ ਨੂੰ ਵੀ ਔਰ ਪਾਣੀ ਲੱਗਦਾ ਰਹਿੰਦਾ, ਅਤੇ ਮੈਂਗੋ ਦੇ ਮੁੜ ਦੇ ਨਾਲ ਪਤਾ ਨਹੀਂ ਕਿਹੜੀ ਸ਼ੈ ਕੱਟ ਕੱਟ ਕੇ ਖਾਂਦੀ ਰਹੀ ਹੈ। ਸੇਹ ਨੇ ਖਾ ਲਿਆ ਵਾ, ਇਹ ਜਾਨਵਰ ਆ ਕੋਈ ਐਸਾ ਸੇਹ ਜਿਹੜੀ ਨੇ ਇਹ ਖਾ ਲਿਆ ਸਾਰਾ ਮੈਂਗੋ ਦਾ ਮੁੱਢ ਅਤੇ ਲੈਕਿਨ ਇਹਦਾ ਤਾਂ ਕੋਈ ਹਿਫਾਜ਼ਤ ਕਰਨੀ ਚਾਹੀਦੀ, ਇਹਦੇ ਬਾਰੇ ਕੋਈ ਸੋਚੋ। ਛਾਪਰ ਲੈ ਕੇ ਨਾ, ਛਾਪਰ ਜੀ ਜੀ, ਉਹਦੇ ਮੁੱਢ ਨਾ ਬੰਨਣਾ ਚਾਹੀਦਾ, ਫਿਰ ਡਰਦੀ ਨਾ ਆਊਗੀ। ਚਲੋ ਇੱਦਾਂ ਕਰ ਲਓ, ਛਾਪਰ ਬੰਨ ਦਿਓ, ਇਹਦੇ ਮੁੱਢ ਨਾਲ ਵੀ ਉਹ ਡਰਦੀ ਨਾ ਆਵੇ। ਇੱਕ ਹੀ ਤਾਂ ਮੈਂਗੋ ਦਾ ਬੂਟਾ ਵਾ, ਚਲੋ ਛੋਟੇ ਛੋਟੇ ਲੱਗੇ ਦਾਣੇ, ਕੋਈ ਚਲੋ ਨਿਆਣੇ ਕਿਸੇ ਵੇਲੇ ਖੁਸ਼ ਹੋ ਜਾਂਦੇ ਫਿਰਦੇ ਟੁਰਦੇ, ਅਤੇ ਅੱਲਾ ਪਾਕ ਇਹਨੂੰ ਤੰਦਰੁਸਤੀ ਦੇਵੇ ਅਤੇ ਇਹ ਇਸ ਤਰ੍ਹਾਂ ਹੀ ਸਭਾ ਜੀ ਖੜਾ ਰਹੇ। ਮਾਸ਼ਾਅੱਲਾ ਬਹੁਤ ਖੂਬਸੂਰਤ, ਅਤੇ ਮਾਸ਼ਾਅੱਲਾ ਖੂਬਸੂਰਤ ਹੀ, ਇਹਨੂੰ ਦਾਣੇ ਵੀ ਬਹੁਤ ਪਿਆਰੇ ਲੱਗੇ ਆ ਨਾ ਮੈਂਗੋ ਨੂੰ, ਅਤੇ ਅੱਲਾ ਖੈਰ ਕਰੇ। ਚਲੋ ਇਹਨੂੰ ਬਚਾ ਲਓ, ਇਹਦੇ ਨਾਲ ਬੰਨੋ ਛਾਪਰ ਲਿਆ ਕੇ ਅੱਜ। ਮਾਸ਼ਾਅੱਲਾ ਜੀ, ਕਹਿੰਦਾ ਨਾ ਕਿਤਨੇ ਖੂਬਸੂਰਤ ਹੈ ਤੇਰੀ ਆ ਕੇ ਸਾਰੇ, ਇਨਸ਼ਾਅੱਲਾ ਇਹ ਆ ਕੇ ਜਿਹੜੀ ਨਾ ਬਹੁਤ ਖੂਬਸੂਰਤ। ਹਾਂਜੀ, ਅਤੇ ਸੇਕ ਵੀ ਬਹੁਤ ਖੂਬਸੂਰਤ ਹੀ ਹੈ ਇਹਦਾ, ਅਗਰ ਸਰਦੀ ਨੂੰ ਇਹ ਬਹੁਤ ਇਕੱਠ ਕਰਕੇ ਰੱਖਦੀ ਮਤਲਬ। ਹਾਂਜੀ, ਵਿਛੜਿਆ ਹੋਇਆ ਮੈਨੂੰ ਖੇਡ ਦਿੰਦੀ ਵੀ ਆ ਜਾਓ ਇਕੱਠੇ ਹੋ ਕੇ ਆ ਕੇ ਸੇਕ ਲਈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਇਸ ਤਰ੍ਹਾਂ ਇਹਦਾ ਕੁਛ। ਹਾਂਜੀ ਹਾਂਜੀ, ਆਹ ਜਿਹੜੀ ਆਹ ਚੱਕ ਕੇ ਤੁਸੀਂ ਅੱਗ ਉੱਧਰ ਕਰ ਲਓ ਜੇ ਨਹੀਂ ਵੀ ਬਲੀ, ਤਾਂ ਨਹੀਂ ਤਾਂ ਉਹ ਵੀ ਬਲ ਗਈ ਮਾਸ਼ਾਅੱਲਾ। ਇਸ ਸਫੈਦੇ ਦੇ ਪੱਤੇ ਬਹੁਤ ਜਲਦੀ ਅੱਗ ਚੜ੍ਹਦੀ ਹੈ ਇਹਨਾਂ ਨੂੰ। ਅੱਲਾ ਖੈਰ ਕਰੇ, ਬਸ ਅੱਲਾ ਤੰਦਰੁਸਤੀ ਦੇਵੇ ਸਾਰੇ ਭੈਣ ਭਾਈਆਂ ਨੂੰ, ਜਿਤਨੇ ਵੀ ਕੋਈ ਪ੍ਰਦੇਸਾਂ 'ਚ ਸਾਡੇ ਭੈਣਾਂ ਭਰਾ ਬੈਠੇ, ਅੱਲਾ ਉਹਨਾਂ 'ਤੇ ਵੀ ਰਹਿਮਤ ਦੇ ਸਾਏ ਰੱਖੇ, ਅਤੇ ਜਿਹੜੇ ਇੱਥੇ ਭੈਣਾਂ ਭਰਾ ਅੱਲਾ ਪਾਕ ਉਹਨਾਂ 'ਤੇ ਵੀ ਰਹਿਮਤ ਦੇ ਸਾਏ ਰੱਖੇ ਜੀ। ਸਾਡੀ ਤਾਂ ਦਿਲੀ ਦੁਆਵਾਂ ਵਾ ਸਾਰੇ ਭੈਣ ਭਰਾਵਾਂ ਵਾਸਤੇ। ਹਾਂਜੀ, ਸਲੂਕ ਔਰ ਇਤਫਾਕ ਦੇਵੇ ਅੱਲਾ ਸਾਰਿਆਂ 'ਤੇ, ਆਪਣੀ ਰਹਿਮਤ ਦੇ ਸਾਏ ਰੱਖੇ, ਆਪਣੇ ਮਾਂ ਬਾਪ ਦਾ ਫਰਮੇਦਾਰ ਰੱਖੇ ਸਾਰਿਆਂ ਨੂੰ। ਪਿਆਸ ਲੱਗ ਗਈ ਹੈ ਜੀ ਸਬਜ਼ੀ ਸਾਨੂੰ, ਹੁਣ ਪਾਣੀ ਪਿਓ ਘੁੱਟ। ਹਾਂਜੀ ਹਾਂਜੀ, ਤੇ ਫੇਰ ਕੰਮ ਕਰਦੇ ਆ। ਅੱਲਾ ਖੈਰ ਕਰੇ, ਮੈਂ ਤਾਂ ਚਾਂਦ ਗਾੜੀ ਤੇ ਆ ਦੇਖੋ ਜ਼ਖਮ ਬਣ ਗਏ ਦੋ ਤਿੰਨ ਜਗ੍ਹਾ ਤੇ, ਇਹ ਗਰਮੀ ਦੇ ਨਾਲ ਸੜ ਗਿਆ ਮੂੰਹ ਸਰ, ਮੈਨੂੰ ਪਿਆ ਦੋ ਤਿੰਨ ਜਗ੍ਹਾ ਤੇ, ਆ ਵੀ ਬਣ ਗਿਆ ਜ਼ਖਮ ਔਰ ਆ ਵੀ ਬਣ ਗਿਆ ਔਰ ਆ ਮੱਥੇ ਤੇ ਵੀ ਬਣ ਗਿਆ ਜੀ। ਇਹ ਗਰਮੀ ਖਾਲੇ ਜੀ ਲੈ ਗਈ, ਸਾੜ ਜਿਹਾ ਬਣ ਗਿਆ ਨਾ, ਸੇਕ ਪਿਆ ਉੱਥੋਂ ਮੈਨੂੰ। ਹਾਂਜੀ, ਬਹੁਤ ਜ਼ਿਆਦਾ ਮੂੰਹ 'ਚ ਮੰਦਾ, ਅੱਜ ਤੇ ਪਰਸੀਨਾ, ਮੈਂ ਕਿਹਾ ਪਾਣੀ ਘੁੱਟ ਪੀ ਕੇ ਆਵਾਂ। ਗਰਮੀ ਬਹੁਤ ਜ਼ਿਆਦਾ ਵਾ, ਥੋੜ੍ਹਾ ਜਿਹਾ ਗਰਮੀ ਤੋਂ ਨਾ ਬਚਾਅ ਵੀ ਕਰਿਆ ਕਰੋ, ਤੁਸੀਂ ਸੇਕ ਵੱਲ ਹੋ ਕੇ ਖੜੇ ਹੋ ਜਾਂਦੇ ਅਤੇ ਮਾਸ਼ਾਅੱਲਾ ਪਾਣੀ ਤਾਂ ਮੈਂ ਲਿਆਈ ਹੈ, ਅਲਹਮਦੁਲਿਲਾ ਪਾਣੀ ਮੈਂ ਦਿੰਦੀ। ਆਹ ਪਕੜੋ, ਇਹਦੇ ਨਾਲ ਹੀ ਅੱਜ ਪਾ ਕੇ ਦੇਣਾ ਪਾਣੀ ਜੀ, ਇੱਦਾਂ ਹੀ ਪੀ ਲੈਂਦੇ ਫਿਰ ਉਹ ਜ਼ਿਮੀਦਾਰਾਂ ਨੂੰ, ਇੱਦਾਂ ਬੁੱਕਾ ਨਾ ਪੀਣਾ ਪੈ ਜਾਂਦਾ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਅੱਲਾ ਖੈਰ ਕਰੇ ਜੀ, ਅੱਲਾ ਤੰਦਰੁਸਤੀ ਦੇਵੇ ਅਤੇ ਚਾਰੇ ਦੀ ਫੰਡ ਵੀ। ਮੈਂ ਚਾਂਦ ਗਾੜੀ ਅਤੇ ਬਾਜਰਾ ਸੀ ਛੋਟਾ ਛੋਟਾ ਅਤੇ ਵੱਢ ਕੇ ਰੱਖ ਦਿੱਤਾ, ਮੈਂ ਕਿਹਾ ਗਰਮੀ ਤਾਂ ਉੱਧਰੋਂ ਔਖੇ ਹੋਣਗੇ ਅਤੇ ਫਿਰ ਚਲੋ ਇਹੀ ਕੁਤਰ ਕੇ ਅਤੇ ਲਾਲ ਲੋ ਕੇ ਮਾਲ ਨੂੰ ਪਾ ਲਾਂਗੇ। ਬਿਲਕੁਲ ਜੀ ਬਿਲਕੁਲ, ਰੱਖੀਆਂ ਜੀ, ਅੱਲਾ ਖੈਰ ਕਰੇ।
ਹਾਂਜੀ ਤੇ ਫਿਰ ਉਹਨਾਂ ਨੇ ਮਿਹਨਤ ਕਰਨੀ ਪੈਂਦੀ ਹੈ ਮਸ਼ੱਕਤ ਉਹਨਾਂ ਅੱਗੇ ਬੇਜ਼ਬਾਨਾ ਕਿਹੜਾ ਬੋਲਣਾ ਜੀ ਹਾਂਜੀ ਧੂੰਆਂ ਹੀ ਧੂੰਆਂ ਹੋਇਆ ਪਿਆ ਅੱਜ ਸਾਰੇ ਖੱਤੇ ਦੇ ਵਿੱਚ ਆਈ ਤੁਹਾਡੇ ਕੱਖ ਜਿਹੜੇ ਸਾੜੇ ਹੋਏ ਇੱਧਰ ਵੀ ਧੂਣੀਆਂ ਲੱਗੀਆਂ ਹੋਈਆਂ ਵਾ ਜਿਹੜੀਆਂ ਹਜੇ ਸੜੇ ਨਹੀਂ ਇੰਨੇ ਜ਼ਿਆਦਾ ਕੱਖ ਸੀ ਗਿੱਲੇ ਹੈ ਨਾਲੇ ਵੀ ਹੇਠੋਂ ਨਾ ਤਾਂ ਕਰਕੇ ਨਹੀਂ ਸੜੇ ਤੰਦਰੁਸਤੀ ਦੇ ਸਿਹਤ ਦੇ ਸਾਡੀ ਤਮਾਮ ਯੂਡ ਹੋਏ ਅੱਲਾ ਪਾਕ ਆਪਣੇ ਜ਼ਮਾਨ ਦੇ ਵਿੱਚ ਰੱਖੇ ਇਸੇ ਦੁਆ ਦੇ ਨਾਲ ਭੈਣ ਭਰਾ ਕੋਲ ਲੈਣੇ ਇਜਾਜ਼ਤ ਮੇਰਾ ਨੈਕਸਟ ਵੀਡੀਓ ਆਪਣਾ ਬਹੁਤ ਜ਼ਿਆਦਾ ਖਿਆਲ ਰੱਖਿਓ ਬਸ਼ਰਤੀ ਜ਼ਿੰਦਗੀ ਹਾਂਜੀ ਹਾਂਜੀ ਬਿਲਕੁਲ ਅੱਲਾ ਸੋਹਣੇ ਦੇ ਵਾਲੇ ਰੱਬ ਰੱਖਾ ਓਕੇ ਅੱਲਾ ਹਾਫਿਜ਼ ਅੱਲਾ ਹਾਫਿਜ਼।